जी इस वेले जी मज फ्रेम वेच तुसी देख रहे जे ये बारे च पूछना जी साहिद वट्टू साहब जी इनका नाम डोली है। अच्छा जी पहलन मज तैयार होती पी है तकरीबन 8 महीने की गब्बन है। सही है पहलन है ठीक है गौरी जोटे की दी है। अच्छा जी तो मेरिया मजा चू सारे नाल चंगिया नावे दी मजा चू हैगी। अच्छा जी ये किन्ने के महीने दस रहे जी ये तकरीबन है जी 8.5 महीने की गब्बन। अच्छा जी तोर के विखा दे सही गौरी जोटे की दी है जी गौरी जोटे की पहली माली के बच्चे गौरी जोटा है इस वे चौधरी नसार किला साहब को जी बिल्कुल दो से सही अगे फिर आप साहब मज माशाल्लाह तैयार होती फिर तक मजीद दिखावे इंशाल्लाह जी जरूर। इस वे फ्रेम जेड़ा जी आ कट्टा असि दिखा रहे हैं जी एदा की नाम है जी इनका नाम है जी बिल्ला। अच्छा जी केड़ियां मज्जां चो है ए जी लखियां दे नामे चो है बड़ी मज जड़ी दन पूरी लखी नहीं विखाई सी। हाँ जी ए उस दा पुत्तर है सही बाप इन लखे जोटे दा सही ते साहिद वट्टू साहब किन्ने के कट्टे तुसी रखे दे ने फार्म ए जी मैं 3 कट्टे रखे वे ते ए की दो मैं आधे कर दे रखे वे ने ए वड्डी लखी मज दा है ते काला दन विखाया सी ओ हैगा मोर मज दा। अच्छा जी जड़ा बिच बोला तुसा वेख्या है वो मैं आदि ताया अबू के को लिया। अच्छा जी बोली माज दस जी। हाँ जी ये जी मैं ब्रीडिंग वास्ते रखा हुआ बड़े शौक न। अच्छा जोटी का ये भी तकरीबन 18 महीने आ जड़ी कट्टी जी नज़र आती पी है। हाँ जी ये इनकी भैन है इस तो छोटी है उससे बड़ी लखी माज दी दी है। अच्छा जी मस्ताने जोटे दी है मखना च जड़ा सा इत रखा है। सही ते जी माज फिर उस जोटे को कट दी। सही और आप सब तुसी वेख रहे हैं जड़ा कुछ है तुहाडे सामने है जी। जी माशाल्लाह बहुत सोहना जी अल्लाह ताला तुहाडे नसीब च करे ते मजीद होर जानवर तुहाडे आ जड़ी माज है इस वेले असि देख रहे हैं दसो किनवे सूए की है ये जी पहलन सूई हुई दूसरे सूए ली मज गब्बन है। अच्छा जी इनका नाम जी मोहनी सदे ने। अच्छा शौक नाल सही ते ए लखे बोल दी नस्ल च लखियां मजा च सही ते नाल जड़ी खड़ी जी मज इस मज के बारे दसो जी ए जी मज साडे घर दी है ते तकरीबी एक बुल लेगा सी उस तो मज क्रॉस हुई सी। अच्छा जी हाँ जी सही अगे फिर पता लग जाएगा किस तरह की बनती है। सही आ जड़ी मज है जी इनका नाम जी मेरे भाई मक्खन सदे ने। अच्छा जी ते ए उन्होंने परचेज की है पहला सुबह सोई भी मज। अच्छा हम दोबारा मज 5 महीने की गब्बन है। सही मज थले कटी सी मर गई सही माशाल्लाह बहुत बड़ा दूध कर दी रही। अच्छा है हाँ जी पहलन मज जो कि 18-19 लीटर दूध कर दी रही बच्चा मर गया सी माशाल्लाह वो भी साड़ी खुराक ते। अच्छा जी आप साहब दानू साड़ी खुराक ते नज़र आ रही जैसे आ चराई दा है चार चराई दा ही है सारा सिस्टम। सही हाँ जी इनका नाम है गुलाब सदन। अच्छा जी ये गौरी जोटे की दी है। अच्छा जी गौरी जोटा हाँ जी ये भी साढ़े घर दियाँ गोरिया मझा बिचू है बहुत बड़ी बग्गी मज दी है दो त्री। अच्छा जी ये भी माशाल्लाह जी चार दान दे। अच्छा जी बड़ा अच्छा रिजल्ट माशाल्लाह आया गौरी जोटे का ये पहली माली दी है गौरी जोटे। अच्छा गौरी जोटे ने पहली माली की है और हाँ जी यानी वो झोटियाँ जड़िया ने हम सोन लग पी हैं। हाँ जी तकरीबन महीने तक सोन लग जाएगी दो तक ठीक है। साहिद वट्टू साहब जड़ी मज आ फ्रेम च खड़ी है ए जी पहलन जोटी है। अच्छा जी मुँह च चौगी है चार दन। अच्छा जी ते ए बग्गी मज जड़ी वड्डी नहीं दन विखाई सी हाँ उनका जोटा रखा सी उनकी कट्टी है पहली माले दी ठीक हो गया। हाँ जी पहलन हम तैयार होती पी है। सही अफ साहब चेक करो माशाल्लाह मज की हाइट पहलन होते हाँ जी जी
ਵੇਲਣਾ ਤਾਂ ਮਾਸ਼ਾ ਅੱਲਾ ਸੋਹਣਾ ਕਰਦਾ ਹੈਗਾ। ਆਹ ਕੱਟੀ ਜੀ ਲੱਖੇ ਬੋਲਦੀ ਹੈ, ਲੱਖੇ ਬੋਲਦੀ, ਹਾਂਜੀ ਸਹੀ। ਇਹ ਦੋਸਤਾਂ ਨੂੰ ਦੱਸਦੇ ਜਾਈਏ ਲੱਖਾ ਬੋਲ ਇਸ ਵੇਲੇ ਕਿਤੇ ਕੋਈ ਖੜਾ ਜੀ, ਪੀਰ ਅੱਲਾ ਰੱਖਾ ਚਿਸ਼ਤੀ ਸਾਹਿਬ, ਠੀਕ ਹੋ ਗਿਆ ਪਾਪ ਪਤਨ ਦੇ ਕਰੀਬ, ਕੋਟ ਬਖਸ਼ਾਂ ਚ ਮਹਿਲ। ਆਹ ਝੋਟੀ ਜਿਹੜੀ ਜੀ ਜੀ ਇਹ ਵੀ ਸਾਡੇ ਘਰ ਦੀ ਝੋਟੀ, ਮੱਝਾਂ ਸੀ, ਮਹਿਮਾਂ ਦਾ ਨਾਮ ਆ। ਅੱਛਾ ਜੀ, ਜਿਹੜੇ ਮੱਝ ਬੋਲੀ ਨੀ ਮੈਂ ਪਿਛਲੇ ਦਿਨਾਂ 'ਚ ਜਿੰਨੀ ਪੋਸਟ ਲੱਗੀ ਸੀ ਮਰ ਗਈ ਸੀ, ਇਹ ਉਸ ਨਸਲ ਵਿੱਚ ਬੜੇ ਚੰਗੇ ਨਾਮ ਆ ਜੀ। ਸਹੀ ਜੀ, ਇਸ ਵੇਲੇ ਫਰੇਮ 'ਚ ਜਿਹੜੀਆਂ ਇਸ ਫਾਰਮ ਦੀਆਂ ਕੱਟੀਆਂ ਨੇ ਮਾਸ਼ਾਅੱਲਾ, ਇਹ ਤਕਰੀਬਨ ਮਹਿਲ ਕੋਲ 7 ਕੁ ਹੈ ਨੇ, ਉਹ ਤਖਾਨੇ ਆ। ਅਤੇ ਸਾਜਿਦ ਵੱਟੂ ਸਾਹਿਬ ਨਾਲ ਗੱਲ ਕਰਨਾ ਜੀ, ਸਰ ਇਹ ਤੁਹਾਡੀ ਇਹ ਫਾਰਮ ਦੀ ਨਰਸਰੀ ਆ ਜੀ? ਜੀ ਜੀ, ਪਿਛਲੇ ਸਾਲ ਦੇ ਬੱਚੇ ਨੇ ਮੱਝਾਂ ਨੇ। ਜ਼ਿਆਦਾ ਸੋਹਣ ਬਾਅਦ ਦੁੱਧ ਸੂਆ ਸੀਗਾ ਜੀ? ਜੀ ਜੀ ਸਾਹਿਬ, ਠੀਕ ਹੋ ਗਿਆ। ਅਤੇ ਮਾਸ਼ਾਅੱਲਾ ਇਹਨਾਂ ਦੀ ਜਿਹੜੀ ਗਰੋਥ ਆ, ਇਹ ਤੁਸੀਂ ਦੁੱਧ ਸ਼ੁੱਧ ਹੀ ਪਿਆਉਂਦੇ ਕਿ ਕੋਈ ਹੋਰ ਚੀਜ਼ ਵੀ? ਜੀ ਬਸ ਦੁੱਧ ਦੀ, ਜਿਸਲੇ ਪੱਠੇ ਖਾਣ ਲੱਗ ਜਾਣ ਪੱਠੇ ਨਾਲ। ਅੱਛਾ ਜੀ, ਕੋਈ ਵੰਡਾ ਨਹੀਂ ਆਪਾਂ, ਕੋਈ ਚੀਜ਼ ਨਹੀਂ, ਫੀਡ ਵਗੈਰਾ ਦਾ ਇਸਤੇਮਾਲ ਕਰਦੇ। ਸਹੀ, ਇਹ ਸਾਰੇ ਬੱਚੇ ਜੀ ਮਸਤਾਨਾ ਜੋਟਾ, ਤੁਸੀਂ ਸ਼ਾਇਦ ਵੇਖਿਆ ਹੋਵੇ ਮੱਖਣ ਮੱਝਦਾ ਸੀ ਜੀ, ਇੱਥੇ ਆਪਣੇ ਕਰੀਬ ਖੜਾ ਹੈਗਾ, ਉਹਦੇ ਬੱਚੇ ਹੈਗੇ ਨੇ। ਕਿਹਦੇ ਕੋਲ ਖੜਾ ਜੀ? ਉਹਨੂੰ ਉਹ ਮੇਰੇ ਅਜ਼ੀਜ਼ ਹੀ ਆਇਆ ਨਾ, ਮਨਸ਼ਾ ਵੱਟੂ ਸਾਹਿਬ ਨੇ ਉਹਨਾਂ ਕੋਲ ਖੜਾ। ਠੀਕ ਹੋ ਗਿਆ, ਯਾਨੀ ਕਿ ਹਰ ਦਫ਼ਾ ਤੁਸੀਂ ਇੱਕ ਝੋਟੇ ਕੋ ਮਾਲੀ ਕਰਾਉਂਦੇ ਹੋ ਕਿ ਦੋ ਤਿੰਨ ਮੁਖਤਲਿਫ ਝੋਟਿਆਂ ਕੋ ਕਰਾਉਂਦੇ? ਜੀ ਆਪ ਸਾਹਿਬ ਜੋ ਸਮਝ ਚ ਆ ਜਾਏ। ਅੱਛਾ ਜੀ, ਹਾਂ ਉਸ ਮਾਲੀ ਕਰ। ਠੀਕ ਹੋ ਗਿਆ। ਇਹ ਤਕਰੀਬਨ ਉਹਨੂੰ ਕੋਈ ਕਿੰਨੇ ਕੁ ਉਮਰ ਦੀਆਂ ਇਹ ਕੱਟੀਆਂ ਜਿਹੜੀਆਂ ਆਪਣੇ ਕੋਲ ਖੜੀਆਂ ਨੇ ਆਲੀਆਂ, 7 ਕੱਟੀਆਂ ਤਕਰੀਬਨ? ਸੋਨ ਭਾਦੋ ਜਿਹੜਾ ਸਾਲ ਹੋ ਜਾਏਗਾ ਜੀ? ਜੀ ਜੀ ਬਿਲਕੁਲ, ਤਕਰੀਬਨ 10 ਮਹੀਨੇ, 9-10 ਮਹੀਨੇ। ਠੀਕ ਹੋ ਗਿਆ ਜੀ, 6 ਕੱਟੀਆਂ ਤੇ ਆ ਇੱਕ ਕੱਟਾ ਵਾ ਇੱਕ। ਸਾਹਿਬ ਵੱਟੂ ਸਾਹਿਬ ਬੜੀ ਲੋਕੇਸ਼ਨ ਆ ਤੁਹਾਡੇ ਕੋਲ, ਅਤੇ ਸਾਹਮਣੇ ਮਹਿਲ ਤੁਹਾਡਾ ਜਿਹੜਾ ਡੇਰਾ ਵੀ ਆ, ਫਾਰਮ ਉਹ ਵੀ ਮੌਜੂਦ ਆ, ਅਤੇ ਆ ਦਰਿਆ ਦਾ ਇਲਾਕਾ ਵੀ ਮੌਜੂਦ ਆ ਜੀ। ਇਹਨਾਂ ਵਾਸਤੇ ਅਸੀਂ ਦਰਿਆ ਦੇ ਕਿਨਾਰੇ ਬੈਠੇ ਹਾਂ। ਸਹੀ, ਅਤੇ ਤੁਹਾਡੇ ਨਾਲ ਕੋਈ ਹੋਰ ਅਸੀਂ ਗੱਲਬਾਤ ਕਰਨੇ ਆ, ਦੱਸੋ ਤੁਸੀਂ ਕਿ ਤੁਹਾਡੇ ਕੋਲ ਤਾਂ ਇਹ ਜਿਹੜੀਆਂ ਮੱਝਾਂ ਹੈ ਨੇ, ਇਹ ਵਿਰਾਸਤ ਵਿੱਚ ਤੁਹਾਨੂੰ ਮਿਲੀਆਂ ਜੀ? ਠੀਕ ਆ ਜੀ, ਗਾਂ ਤੁਸੀਂ ਵੀ ਮਿਹਨਤ ਕਰਦੇ ਪਏ ਹੋ, ਸ਼ੋਕ ਕਰਦੇ ਪਏ ਜੀ? ਜੀ ਤੁਹਾਡੇ ਸਾਹਮਣੇ ਜੀ, ਅਸੀਂ ਖੁਦ ਇਹਨਾਂ ਦਾ ਖਿਆਲ ਕਰਨੇ ਆ। ਸਹੀ, ਸਾਨੂੰ ਆਪ ਨੂੰ ਬੜਾ ਸ਼ੌਕ ਹੈ। ਸਹੀ, ਇਹ ਤੁਸੀਂ ਦੱਸੋ ਕਿ ਆਪਦਾ ਤਾਂ ਤੁਸੀਂ ਸ਼ੌਕ ਕਰਦੇ ਕਰਦੇ ਜੇ, ਅਤੇ ਦੋਸਤਾਂ ਦਾ ਵੀ ਕਰਾਉਂਦੇ ਜੇ, ਦੋਸਤਾਂ ਦਾ ਸ਼ੌਕ ਕਿਵੇਂ ਕਰਾਉਂਦੇ ਜੇ? ਕਿ ਕੱਟੇ ਛੱਟੇ ਮੈਂ ਦੇਖਿਆ ਕਾਫੀ ਘਰਾਂ ਕੋਲ ਤੁਹਾਡੇ ਮੌਜੂਦ ਨੇ, ਅਤੇ ਇਹ ਤੁਸੀਂ ਫਿਰ ਕੀ ਕੱਟੇ ਮੇਰੇ ਖਿਆਲ ਦੋਸਤ ਲੈ ਜਾਂਦੇ ਤੁਹਾਡੇ ਕੋਲ ਨਸਲ ਕਸ਼ੀ ਲਈ? ਜੀ ਸਾਡੀ ਕੋਸ਼ਿਸ਼ ਇਹ ਹੀ ਹੁੰਦੀ ਹੈ ਵੀ ਜਿਹੜਾ ਵੀ ਕੱਟਾ ਜਾਂ ਛੋਟਾ ਕਿਸੇ ਦੋਸਤ ਨੂੰ ਦੇਈਏ, ਹਾਂਜੀ, ਉਹ ਇੱਕ ਅੱਛੀ ਨਸਲ ਦਾ ਹੋਏ। ਸਹੀ, ਤਾਂ ਕਿ ਬਾਹਰ ਜਾ ਤੇ ਸਾਡਾ ਨਾਮ ਬਣਾਵੇ। ਠੀਕ ਹੋ ਗਿਆ, ਇਹ ਨਹੀਂ ਵੀ ਅਸੀਂ ਇਹ ਪੈਸੇ ਕਮਾ ਲਈਏ, ਹਾਂਜੀ, ਤੇ ਬਾਅਦ ਤੇ ਫਿਰ ਗਾਲਾਂ ਪੈਂਦੀਆਂ ਨਾ। ਅੱਛਾ, ਇਹ ਤਾਂ ਦੋ ਨੰਬਰੀ ਹੋਈ ਨਾ, ਕਿਸੇ ਦਾ ਸ਼ੌਕ ਖਰਾਬ ਕਰਨ ਵਾਲੀ ਗੱਲ ਹੈ। ਠੀਕ, ਸ਼ੌਕ ਸਾਰੇ ਦੋਸਤਾਂ ਦੇ ਸਾਂਝੇ ਹੁੰਦੇ ਨੇ, ਤੇ ਕੱਟਾ ਜਾਂ ਜਿਹੜੀ ਮੱਝ ਵੀ ਬੰਦਾ ਦੇਵੇ ਦੋਸਤ ਨੂੰ, ਨਸਲੀ ਦੇਵੇ, ਤਾਂ ਕਿ ਬਾਅਦ ਤੇ ਉਹਦੇ ਨਾਲ ਤੁਹਾਡਾ ਜ਼ਿਆਦਾ ਮਿਆਰ ਤੇ ਨਾਮ ਬਣੇਗਾ। ਸਹੀ, ਤੇ ਇਹ ਦੱਸੋ ਕਿ ਤੁਸੀਂ ਆਪਣੇ ਤਜਰਬੇ ਜਾਂ ਬਜ਼ੁਰਗਾਂ ਦੇ ਤਜਰਬੇ ਤੋਂ ਇਹ ਦੱਸੋ ਕਿ ਨਵੇਂ ਦੋਸਤ ਜਿਨ੍ਹਾਂ ਕੋਲ ਨਵਾਂ ਸ਼ੌਕ ਕਰਨਾ ਚਾਹੁੰਦੇ ਨੇ ਤੇ ਮੱਝਾਂ ਤੇ, ਉਹਨਾਂ ਦੀ ਵੀ ਖੁਆਇਸ਼ ਆ ਕਿ ਜਿਸ ਤਰ੍ਹਾਂ ਮਸ਼ਹੂਰ ਕਰਾਉਣੇ ਨੇ ਮੁਖਤਲਿਫ, ਜਿਸ ਤਰ੍ਹਾਂ ਤੁਹਾਡਾ ਸ਼ੇਖੂ ਕੇ ਵੱਟੂਆਂ ਦਾ, ਕੋਸ਼ਿਸ਼ ਹਰ ਇਨਸਾਨ ਦੀ ਸ਼ੌਕ ਵਾਲੇ ਦੀ ਹੁੰਦੀ ਹੈ ਕਿ ਮੇਰੇ ਕੋਲ ਜਾਨਵਰ ਚੰਗੇ ਬਣਨ, ਅਤੇ ਤੁਸੀਂ ਕਿਵੇਂ ਮਸ਼ਵਰਾ ਦਿੰਦੇ ਹੋ ਕਿ ਕਿਵੇਂ ਉਹ ਆਪਣਾ ਕੰਮ ਕਰ ਸਕਦੇ ਆ ਮੱਝਾਂ, ਅਤੇ ਨਸਲ ਦੇ ਉੱਤੇ ਕਿਵੇਂ ਕੰਮ ਕਰ ਸਕਦੇ ਆ? ਨਸਲ 'ਚ ਜੀ ਛੋਟਾ ਚੰਗਾ ਹੋਣਾ ਚਾਹੀਦਾ। ਅੱਛਾ ਜੀ, ਛੋਟਾ ਭਾਵੇਂ ਜਿੱਥੋਂ ਲੈਣ, ਛੋਟਾ ਚੰਗਾ ਹੋਣਾ ਅਤੇ ਨਸਲਾਂ ਹੋਣੇ ਚਾਹੀਦਾ। ਠੀਕ ਹੋ ਗਿਆ, ਉਹਦੇ ਨਾਲ ਮੱਝਾਂ ਬਣ ਜਾਂਦੀਆਂ। ਸਹੀ, ਮੱਝ ਚੰਗੀ ਹੋਣਾ ਵੀ ਜ਼ਰੂਰੀ ਹੈ, ਲੇਕਿਨ ਛੋਟੇ ਨਾਲ ਜ਼ਿਆਦਾ ਮੱਝਾਂ ਬਣ ਜਾਂਦੀਆਂ। ਠੀਕ ਹੋ ਗਿਆ, ਹਾਂ ਚਲੋ। ਅਤੇ ਆਖਿਰ 'ਚ ਆਪਣੇ ਤੌਰ 'ਤੇ ਕੋਈ ਪੈਗਾਮ ਦੇਣਾ ਚਾਹੋ ਦੋਸਤਾਂ ਨੂੰ? ਸੋਸ਼ਲ ਮੀਡੀਆ 'ਤੇ ਮਾਸ਼ਾਅੱਲਾ ਤੁਸੀਂ ਕਾਫੀ ਐਕਟਿਵ ਜੇ, ਅਤੇ ਕਾਫੀ ਲੋਕ ਤੁਹਾਨੂੰ ਦੇਖਦੇ ਵੀ ਆ, ਫੈਨ ਫਾਲੋਇੰਗ ਤੁਹਾਡੀ ਕਾਫੀ ਹੈ, ਅਤੇ ਦੋਸਤਾਂ ਨੂੰ, ਸ਼ੌਕੀਨਾਂ ਨੂੰ ਕੋਈ ਪੈਗਾਮ ਦੇਣਾ ਚਾਹੋ ਤੁਸੀਂ? ਬਸ ਇਹ ਹੀ ਹੈ ਜੀ, ਸਾਰੇ ਲੋਕਾਂ ਨੂੰ ਸਪੋਰਟ ਕੀਤਾ ਕਰਨ, ਸਾਰੇ ਦੋਸਤ। ਅੱਛਾ ਜੀ, ਹਾਂਜੀ, ਇਹ ਮੈਂ ਬੜਾ ਨੋਟ ਕਰਨਾ ਕਿ ਜਿਹੜਾ ਮਸ਼ਹੂਰ ਨਾਵਾਂ ਹੁੰਦਾ ਉਹ ਭਾਵੇਂ ਜਿਸ ਤਰ੍ਹਾਂ ਦੀ ਮੱਝ ਸ਼ੋਅ ਕਰੇ,
लोग उन्हें बहुत पसंद करते हैं। सही। तो जेडे आम लोग है नो जिड्डी मर्जी मज चंगी शो करन वो पसंद नहीं करते। सही। तो सारे दोस्त हर फार्मर दी हौसला अफजाई की कर। ठीक हो गया जी, शौक सारे साझा है गया। सही। और मेरे लायक कोई दोस्तों हो असं आप सब हाजिर हैं, तुहानू भी कोई हो मैं हाजिर हाँ जी। बहुत शुक्रिया जनाब, बहुत मेहरबानी। असी एक दफ़ा फिर साहिद भट्टू साहब का शुक्रिया अदा करने के जनाब उन्होंने सानू शो करवाया तो बहुत अच्छे तरीके नाल जानवर भी दिखाए तो गल्लां भी बड़िया सिद्धिया तो सच्चिया कीतियां। हुण असी इजाजत लाँगे। अल्लाह ताला ताडा ते मेरा आमीन नासर हो। पाकिस्तान जिंदा जिंदाबाद।